ਬਹੁਤ ਚੁੰਦੇ ਤੇ ਬੱਚਿਆਂ ਨੂੰ ਵੀ ਡਰ ਏ ਜਦੋਂ ਕਿ ਮੀਂਹ ਜ਼ਿਆਦਾ ਆਉਂਦਾ ਏ ਤੇ ਡਰਦੇ ਰਹਿ ਕੇ ਇੱਥੇ ਬਹਿ ਜਾਂਦੇ ਰੋਟੀ ਪਾਣੀ ਪਕਾਉਣੇ ਪਾਪਾ ਨੂੰ ਇੱਦਾਂ ਹੋਇਆ ਨੂੰ ਤਾਂ 8 ਸਾਲ ਹੀ ਹੋ ਗਏ ਨਾ ਕੋਈ ਟਿਊਸ਼ਨ ਲੱਗਦੀ ਹੈ ਨਾ ਕੋਈ ਕੁਛ ਕਰਾਉਂਦਾ ਹੈ ਨਾ ਕੋਈ ਹਿਲਾ ਸਿਲਾ ਕੋਈ ਨਹੀਂ ਕਿਸੇ ਵੀ ਸਹੂਲਤ ਕੋਈ ਵੀ ਆਉਂਦੀ ਹੈ ਕੋਈ ਨਹੀਂ ਦਿੰਦੇ ਇੱਥੇ ਅਸੀਂ ਤਾਂ ਇਹੋ ਆਉਂਦੇ ਹਾਂ ਵੀ ਸਾਡੇ ਬੱਚੇ ਨਾ ਬਾਰਸ ਦੇ ਵਿੱਚ ਥੱਲੇ ਆ ਜਾਣ ਸਾਨੂੰ ਰਾਤ ਦਿਨ ਦਾ ਝੋਰਾ ਲੱਗਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਸਾਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦੀ ਕਮਰੇ ਪਾ ਦੇਣ ਅਤੇ ਸਾਡੇ ਬੱਚੇ ਸੁੱਖ ਲੈਣਗੇ ਕਿਤੇ ਦੋ ਛੋਟੇ ਬੱਚਿਆਂ ਨਾਲ ਬਹੁਤ ਹੀ ਬੱਤਰ ਜ਼ਿੰਦਗੀ ਬਤੀਤ ਕਰ ਰਹੀ ਇਸ ਮਹਿਲਾ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੇਖਿਆ ਗਿਆ ਕਿ ਘਰ ਦੀਆਂ ਛੱਤਾਂ ਡਿੱਗਣ ਕਾਰਨ ਇਹ ਔਰਤ ਬਾਥਰੂਮ ਵਿੱਚ ਰੋਟੀ ਬਣਾਉਣ ਲਈ ਮਜਬੂਰ ਹੈ ਦੱਸ ਦਈਏ ਕਿ ਇਹ ਗਰੀਬ ਪਰਿਵਾਰ ਹਲਕਾ ਖਡੂਰ ਸਾਹਿਬ ਦੇ ਪਿੰਡ ਭਰੋਵਾਲ ਦਾ ਰਹਿਣ ਵਾਲਾ ਹੈ ਪੀੜਤ ਔਰਤ ਨੇ ਦੱਸਿਆ ਕਿ 8 ਸਾਲ ਪਹਿਲਾਂ ਉਸਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਜਿਸ ਤੋਂ ਬਾਅਦ ਉਸਦੇ ਘਰ ਦੇ ਹਾਲਾਤ ਖਸਤਾ ਹੁੰਦੇ ਗਏ ਤੇ ਹੁਣ ਲਗਾਤਾਰ ਪੈ ਰਹੇ ਮੀਂਹ ਕਾਰਨ ਉਸਦੇ ਘਰ ਦੀਆਂ ਛੱਤਾਂ ਵੀ ਡਿੱਗ ਪਈਆਂ ਨੇ ਤੇ ਹੁਣ ਉਹ ਆਪਣੇ ਬਾਥਰੂਮ ਵਿੱਚ ਰੋਟੀ ਬਣਾਉਣ ਲਈ ਮਜਬੂਰ ਹੈ ਕੀ ਨਾਮ ਹੈ ਜੀ ਆਪਣਾ ਬਲਵਿੰਦਰ ਕੌਰ ਕਿਹੜੇ ਪਿੰਡ ਦੇ ਰਹਿਣ ਵਾਲੇ ਹਾਂਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ ਭਰੋਵਾਲ ਦੇ ਆ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਵਿੱਚ ਤੁਸੀਂ ਬਾਥਰੂਮ ਦੇ ਵਿੱਚ ਰੋਟੀ ਪਕਾ ਰਹੇ ਜੀ ਹਾਂਜੀ ਕੀ ਗੱਲ ਬਾਤ ਬਣੀ ਇਹੋ ਜਿਹੇ ਘਰ ਦੇ ਹਾਲਾਤ ਕੀ ਨੇ ਕਿ ਚੱਕੇ ਬਣਿਆ ਇਹ ਭਾਜੀ ਆ ਫੁਲਕਾ ਲਾਉਣੇ ਤਾਂ ਵੀ ਜਦੋਂ ਬਾਰਿਸ਼ ਹੁੰਦੀ ਬਹੁਤ ਮੰਦਾਰ ਹੁੰਦਾ ਕਮਰਿਆਂ ਬਾਰੇ ਕਮਰੇ ਬਹੁਤ ਚੁੰਦੇ ਤੇ ਬੱਚਿਆਂ ਨੂੰ ਵੀ ਡਰ ਏ ਜਦੋਂ ਕਿ ਮੀਂਹ ਜ਼ਿਆਦਾ ਆਉਂਦਾ ਏ ਤੇ ਡਰਦੇ ਰਹਿ ਕੇ ਇੱਥੇ ਬਹਿ ਜਾਂਦੇ ਰੋਟੀ ਪਾਣੀ ਪਕਾਉਣੇ ਇਹਦੇ ਵਿੱਚ ਸਾਰਾ ਹੀ ਬੱਚੇ ਵੀ ਲੈ ਕੇ ਇਹਦੇ 'ਚ ਸੌਂਦੇ ਆ ਕਿੰਨੇ ਸਾਲ ਹੋ ਗਏ ਤੁਹਾਡੀ ਇਸ ਹਾਲਾਤ ਨੂੰ 8 ਸਾਲ ਹੋ ਗਏ ਆ ਇਹਨਾਂ ਦੇ ਪਾਪਾ ਨੂੰ ਇੱਦਾਂ ਹੋਇਆ ਨੂੰ ਤਾਂ 8 ਸਾਲ ਹੀ ਹੋ ਗਏ ਨਾ ਕੋਈ ਟਿਊਸ਼ਨ ਲੱਗਦੀ ਹੈ ਨਾ ਕੋਈ ਕੁਛ ਕਰਾਉਂਦਾ ਹੈ ਨਾ ਕੋਈ ਹਿਲਾ ਸਿਲਾ ਕੋਈ ਨਹੀਂ ਕਿਸੇ ਵੀ ਸਹੂਲਤ ਕੋਈ ਵੀ ਆਉਂਦੀ ਹੈ ਕੋਈ ਨਹੀਂ ਦਿੰਦੇ ਇੱਥੇ ਤੁਹਾਡੀ ਪੈਨਸ਼ਨ ਲੱਗੀ ਨਹੀਂ ਮੇਰੇ ਕੋਲ ਪੈਨਸ਼ਨ ਭਰਾਪਾ ਪੈਨਸ਼ਨ ਕੋਈ ਲੱਗੀ ਨਾ ਤੇ ਗੱਲ ਕਰੀਏ ਆਪਾਂ ਤੁਹਾਡੇ ਕਮਰੇ ਢੱਠੇ ਪਏ ਆ ਤੇ ਪਿੰਡ ਦਾ ਸਰਪੰਚ ਆ ਕਿੰਨੇ ਸਾਲ ਤੋਂ ਕੋਈ ਤੁਹਾਡੇ ਘਰ ਘਰ ਵਕ ਨਹੀਂ ਆਇਆ ਤੇ ਕਿਸੇ ਨੇ ਮੰਗ ਹੀ ਨਹੀਂ ਕੀਤੀ ਨਹੀਂ ਅਸੀਂ ਵੀ ਮਤਲਬ ਕਿ ਗਏ ਸੀ ਇੱਕ ਸਰਪੰਚ ਵੱਲ ਨਹੀਂ ਗਏ ਗਏ ਪਹਿਲੇ ਵੱਲ ਜਾਂਦੇ ਰਹੇ ਭੋਲੇ ਵੱਲ ਜਿਹੜਾ ਵੀ ਕਾਲੀਆਂ ਦਾ ਸੀ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ ਸੀ ਕਾਂਗਰਸ ਸਰਪੰਚ ਹੋਣਾ ਹੁਣ ਇਹ ਵੀ ਨਹੀਂ ਕਰਦਾ ਇਹ ਕਰਿਆ ਇਹ ਕਾਂਗਰਸ ਜਿਹੜਾ ਵਾ ਹਾਂਜੀ ਕੀ ਮੰਗ ਕਰਦੇ ਜੀ ਅਸੀਂ ਆਹਨੇ ਵੀ ਸਾਡੇ ਕਮਰੇ ਲੈਂਟਰ ਤੇ ਹੋ ਜਾਣ ਵੀ ਬੱਚੇ ਵੀ ਲੈ ਕੇ ਪਿਆ ਜਾ ਕਰਕੇ ਜਿਹੜਾ ਮਨ ਬਾਰਸ ਚ ਰੋਟੀ ਪਾਣੀ ਉੱਥੇ ਹੋ ਜਾਵੇ ਹਾਂਜੀ ਮਦਾ ਕੀ ਨਾਮ ਤੁਹਾਡਾ ਸਾਡਾ ਨਾਮ ਬਲਵੰਤ ਕੌਰ ਤੇ ਮਦਾ ਜੀ ਇਹ ਪਿਛਲੇ ਦਿਨਾਂ ਤੋਂ ਸਾਡੇ ਧਿਆਨ 'ਚ ਗੱਲ ਆਈ ਹੈ ਕਿ ਪਰਿਵਾਰ ਬੜੀ ਤੰਗੀ 'ਚ ਰਹਿ ਰਿਹਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਤਾਂ ਇਹੋ ਆਉਂਦੇ ਹਾਂ ਵੀ ਸਾਡੇ ਬੱਚੇ ਨਾ ਬਾਰਸ ਦੇ ਵਿੱਚ ਥੱਲੇ ਆ ਜਾਣ ਸਾਨੂੰ ਰਾਤ ਦਿਨ ਦਾ ਝੋਰਾ ਲੱਗਾ 8 ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਵੀ ਪਤਾ ਸਰਪੰਚ ਨੂੰ ਵੀ ਬੈਠੇ ਮੰਜੇ ਨੂੰ ਅਟੈਕ ਹੋਇਆ ਵਾ ਆਹ ਗੁੱਡੀ ਆ ਉਹ ਗੁੱਡੀ ਡਿਓ ਬਣਾ ਲਈ ਇੱਕ ਦਾ ਝੁੰਨੀ ਜਿਹੜਾ ਵਾ ਉਹਦੇ ਨਾਨਕਿਆਂ ਨੇ ਕਰ ਦਿੱਤਾ ਵਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਸਾਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ ਕੀ ਮੰਗ ਕਰਦੇ ਜੀ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦੀ ਕਮਰੇ ਪਾ ਦੇਣ ਅਤੇ ਸਾਡੇ ਬੱਚੇ ਸੁੱਖ ਲੈਣਗੇ ਕਿਤੇ ਜਦੋਂ ਬਾਰਸਾ ਹੋਣ ਡਈ ਵੇ ਸਾਨੂੰ ਡਰ ਆ ਇੱਧਰ ਆਣ ਕੇ ਬੈਠੇ ਹਾਂ ਇੱਧਰ ਆਣ ਕੇ ਬੈਠੇ ਹਾਂ ਵੀ ਉਹ ਕਿਤੇ ਗਈ ਕੰਮ ਕਰਨ ਅਤੇ ਕਿਤੇ ਬੱਚੇ ਮੇਰੇ ਥੱਲੇ ਨਾ ਆ ਜਾਣ ਮੈਂ ਸਵੇਰ ਦੀ ਇੱਧਰ ਆਣ ਕੇ ਬੈਠੀ ਹਾਂ ਬਹੁਤ ਜ਼ਿਆਦਾ ਮਿਹਨਤ ਮਜਬੂਰੀ ਆ ਸਾਨੂੰ 8 ਸਾਲ ਹੋ ਗਏ ਇਹਨਾਂ ਨੂੰ ਸਾਨੂੰ 8 ਸਾਲ ਹੋ ਗਏ ਆ ਉਹਨਾਂ ਨੂੰ ਵੀ ਮੰਜੇ ਤੇ ਬੈਠਿਆਂ ਨੂੰ 8 ਸਾਲ ਦਾ ਸਾਧਨ ਕੀ ਹੈ ਘਰ ਦੇ ਵਿੱਚ ਹੁਣ ਕੌਣ ਕਮਾਉਂਦਾ ਤੇ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ ਘਰ ਦਾ ਗੁਜ਼ਾਰਾ ਕਾਕਾ ਮੇਰਾ ਰਸ਼ਕਾ ਵਾ ਕੇ ਆਉਂਦਾ ਜੇ 40 ਬਣਦੇ ਉਹਦੇ 'ਚ ਗੁਜ਼ਾਰਾ 50 ਉਹ ਲੀਰਾਂ ਮਾਰ ਕੇ ਆਉਂਦੀ ਆ ਜਿੰਨੇ 300 ਮਹੀਨਾ ਦਿੰਦੇ ਦੋ ਤਿੰਨਾਂ ਘਰਾਂ ਦਾ ਕੰਮ ਕਰਕੇ ਉਹ ਬੱਚੇ ਪਾਲਦੀ ਆਪਣੇ ਅਸੀਂ ਆਪਣੇ ਘਰ ਟਾਈਮ ਪਾਸ ਮਾੜਾ ਮੋਟਾ ਕਰਦੇ ਹਾਂ ਪਿੰਡ ਵੱਲੋਂ ਸਰਕਾਰ ਮੌਕੇ ਦੇ ਸਰਪੰਚ ਕੋਈ ਬਿਲਸਣ ਨਹੀਂ ਲੱਗੇ ਕੋਈ ਸਹੂਲਤ ਆਈ ਨਹੀਂ ਗੀ ਜਿਨ੍ਹਾਂ ਦੇ ਨਾਲ ਦਿਓਰ ਮੇਰਾ ਮੌਕਾ ਸੀ ਤੇ ਉਹਨਾਂ ਸਾਨੂੰ ਪਲੱਛਾਂ ਬਣਾ ਕੇ ਦਿੱਤੀਆਂ ਸਰਪੰਚ ਕਿਸੇ ਨੇ ਨਹੀਂ ਬਣਾ ਕੇ ਦਿੱਤੀ ਸਾਨੂੰ ਸਾਨੂੰ ਕੋਈ ਪੰਜੇ ਦੀ ਨਹੀਂ ਸਹੂਲਤ ਵੀ ਹੋਈ ਵੀ ਬਹੁਤ ਮੁਸ਼ਕਲ ਆ ਹੁਣ ਕੀ ਮੰਗ ਕਰਦੇ ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਕਮਰਿਆਂ ਤੇ ਲੈਂਟਰ ਪੈ ਜੇ ਤੇ ਸਾਡੇ ਬੱਚੇ ਨਾ ਆਣ ਕੇ ਥੱਲੇ ਮਰ ਜਾਈਏ ਅਸੀਂ ਤਰਨ ਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ
ਬਹੁਤ ਚੁੰਦੇ ਤੇ ਬੱਚਿਆਂ ਨੂੰ ਵੀ ਡਰੇ ਜਦੋਂ ਕਿ ਮੀਂਹ ਜ਼ਿਆਦਾ ਆਉਂਦਾ ਹੈ ਤੇ ਡਰਦੇ ਰਹੇ ਕਿਤੇ ਇੱਥੇ ਬਹਿ ਜਾਂਦੇ ਰੋਟੀ ਪਾਣੀ ਪਕਾਉਂਦੇ ਪਾਪਾ ਨੂੰ ਇੱਦਾਂ ਹੋਇਆ ਨੂੰ ਤਾਂ 8 ਸਾਲ ਹੀ ਹੋ ਗਿਆ ਨਾ ਕੋਈ ਫਸਲ ਲੱਗਦੀ ਹੈ ਨਾ ਕੋਈ ਕੁਛ ਕਰਾਉਂਦਾ ਹੈ ਨਾ ਕੋਈ ਹਿਲਾ ਸੀਲਾ ਕੋਈ ਨਹੀਂ ਕਿਸੇ ਵੀ ਸਹੂਲਤ ਕੋਈ ਵੀ ਆਉਂਦੀ ਹੈ ਕੋਈ ਨਹੀਂ ਦਿੰਦੇ ਇੱਥੇ ਇਹੋ ਆਨੇ ਆ ਵੀ ਸਾਡੇ ਬੱਚੇ ਨਾ ਬਾਰਸ ਦੇ ਵਿੱਚ ਥੱਲੇ ਆ ਜਾਣ ਸਾਨੂੰ ਰਾਤ ਦਿਨ ਦਾ ਝੋਰਾ ਲੱਗਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਸਾਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦੀ ਕਮਰੇ ਪਾ ਦੇਣ ਅਤੇ ਸਾਡੇ ਬੱਚੇ ਸੁੱਖ ਲੈਣਗੇ ਕਿਤੇ दो छोटे बच्चों नाल बहुत ही बदतर जिंदगी बतीत कर रही इस महिला दी वीडियो सोशल मीडिया उत्ते बहुत वायरल हो रही है जिस विच देखा गया कि घर दी छत्ता डिगण कारण ए औरत बाथरूम विच रोटी बनाउण लई मजबूर है दस दिए कि ए गरीब परिवार हलका खडूर साहिब दे पिंड भरोवाल दा रहण वाला है पीड़ित औरत ने दस्या कि 8 साल पहला उसके पति दी मौत हो चुकी है ते जिस तो बाद उसके घर दे हालात खस्ता हुंदे गए ते हुण लगातार पै रहे मीह कारण उसके घर दियां छत्तां भी डिग पईआं ने ते हुण उह अपने बाथरूम विच रोटी बनाउण लई मजबूर है की नाम है जी आपणा बलविंदर कौर केड़े पिंड रहण वाले हां जी केड़े पिंड रहण वाले जी भरोवाल दे आ तुहाडी इक वीडियो वायरल होई सोशल मीडिया विच तुसी बाथरूम दे विच रोटी पका रहे जी हां जी की गल बात बणी इहो जी घर दे हालात की ने की चक्की बणिया ए भाजी आ फुलका लाउणे तां भी जदों बारिश हुंदी बहुत मंदार हुंदा कमरिआं बारे ਕਮਰੇ ਬਹੁਤ ਚੁੰਦੇ ਤੇ ਬੱਚਿਆਂ ਨੂੰ ਵੀ ਡਰੇ ਜਦੋਂ ਕਿ ਮੀਂਹ ਜ਼ਿਆਦਾ ਆਉਂਦਾ ਹੈ ਤੇ ਡਰਦੇ ਰਹੇ ਕਿਤੇ ਇੱਥੇ ਬਹਿ ਜਾਂਦੇ ਰੋਟੀ ਪਾਣੀ ਪਕਾਉਂਦੇ ਆ ਇਹਦੇ ਵਿੱਚ ਸਾਰਾ ਹੀ ਬੱਚੇ ਵੀ ਲੈ ਇਹਦੇ 'ਚ ਸੌਂਦੇ ਆ ਕਿੰਨੇ ਸਾਲ ਹੋ ਗਏ ਤੁਹਾਡੀ ਇਸ ਹਾਲਾਤ ਨੂੰ 8 ਸਾਲ ਹੋ ਗਏ ਆ ਇਹਨਾਂ ਦੇ ਪਾਪਾ ਨੂੰ ਇੱਦਾਂ ਹੋਇਆ ਨੂੰ ਤਾਂ 8 ਸਾਲ ਹੀ ਹੋ ਗਏ ਨਾ ਕੋਈ ਫਸਲ ਲੱਗਦੀ ਹੈ ਨਾ ਕੋਈ ਕੁਛ ਕਰਾਉਂਦਾ ਹੈ ਨਾ ਕੋਈ ਹਿਲਾ ਸੀਲਾ ਕੋਈ ਨਹੀਂ ਕਿਸੇ ਵੀ ਸਹੂਲਤ ਕੋਈ ਵੀ ਆਉਂਦੀ ਹੈ ਕੋਈ ਨਹੀਂ ਦਿੰਦੇ ਇੱਥੇ ਤੁਹਾਡੀ ਪੈਨਸ਼ਨ ਲੱਗੀ ਨਹੀਂ ਮੇਰੀ ਮਾਂ ਪੈਨਸ਼ਨ ਬੁਢਾਪਾ ਪੈਨਸ਼ਨ ਕੋਈ ਲੱਗੀ ਨਾ ਗੱਲ ਕਰੀਏ ਆਪਾਂ ਤੁਹਾਡੇ ਕਮਰੇ ਢੱਠੇ ਪਏ ਆ ਤੇ ਪਿੰਡ ਦਾ ਸਰਪੰਚ ਆ ਕਿੰਨੇ ਸਾਲ ਤੋਂ ਕੋਈ ਤੁਹਾਡੇ ਘਰ ਵੱਕ ਨਹੀਂ ਆਇਆ ਤੇ ਕਿਸੇ ਨੇ ਮੰਗ ਹੀ ਨਹੀਂ ਕੀਤੀ ਨਹੀਂ ਅਸੀਂ ਵੀ ਮਤਲਬ ਕਿ ਗਏ ਸੀ ਇੱਕ ਸਰਪੰਚ ਵੱਲ ਨਹੀਂ ਗਏ ਪਹਿਲੇ ਵੱਲ ਜਾਂਦੇ ਰਹੇ ਭੋਲੇ ਵੱਲ ਜਿਹੜਾ ਵੀ ਕਾਲੀਆਂ ਦਾ ਸੀ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ ਸੀ ਕਾਂਗਰਸ ਸਰਪੰਚ ਹੋਣਾ ਹੁਣ ਇਹ ਵੀ ਨਹੀਂ ਕਰਦਾ ਇਹ ਘਰੇ ਆਏ ਕਾਂਗਰਸ ਜਿਹੜਾ ਵਾ ਹਾਂਜੀ ਅਤੇ ਕੀ ਮੰਗ ਕਰਦੇ ਜੀ ਅਸੀਂ ਆਹਨੇ ਵੀ ਸਾਡੇ ਕਮਰੇ ਲੈਂਟਰ 'ਤੇ ਹੋ ਜਾਣ ਵੀ ਬੱਚੇ ਵੀ ਲੈ ਕੇ ਆ ਜਾ ਕਰਕੇ ਜਿਹੜਾ ਨੂੰ ਮਾਨ ਨੰਬਰ 'ਚ ਰੋਟੀ ਪਾਣੀ ਉੱਥੇ ਹੋ ਜਾਵੇ ਹਾਂਜੀ ਮਾਤਾ ਕੀ ਨਾਮ ਤੁਹਾਡਾ ਸਾਡਾ ਨਾਮ ਬਲਵੰਤ ਕੌਰ ਅਤੇ ਮਾਤਾ ਜੀ ਇਹ ਪਿਛਲੇ ਦਿਨਾਂ ਤੋਂ ਸਾਡੇ ਧਿਆਨ 'ਚ ਗੱਲ ਆਈ ਹੈ ਕਿ ਪਰਿਵਾਰ ਬੜੀ ਤੰਗੀ 'ਚ ਰਹਿ ਰਿਹਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਤਾਂ ਇਹੋ ਆਨੇ ਹਾਂ ਵੀ ਸਾਡੇ ਬੱਚੇ ਨਾ ਬਾਰਸ ਦੇ ਵਿੱਚ ਥੱਲੇ ਆ ਜਾਣ ਸਾਨੂੰ ਰਾਤ ਦਿਨ ਦਾ ਝੋਰਾ ਲੱਗਾ 8 ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਵੀ ਪਤਾ ਸਰਪੰਚ ਨੂੰ ਵੀ ਬੈਠੇ ਮੰਜੇ ਨੂੰ ਅਟੈਕ ਹੋਇਆ ਵਾ ਆਹ ਗੁੱਡੀ ਆ ਉਹ ਗੁੱਡੀ ਕਿਉਂ ਬਣਾ ਲਈ ਇੱਕ ਦਾ ਝੁੰਨੀ ਜਿਹੜਾ ਵਾ ਉਹਦੇ ਨਾਨਕਿਆਂ ਨੇ ਕਰ ਦਿੱਤਾ ਵਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਸਾਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ ਕੀ ਮੰਗ ਕਰਦੇ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦੀ ਕਮਰੇ ਪਾ ਦੇਣ ਅਤੇ ਸਾਡੇ ਬੱਚੇ ਸੁੱਖ ਲੈਣਗੇ ਕਿਤੇ ਜਦੋਂ ਬਾਰਸਾ ਹੋਣ ਡਈ ਵੇ ਸਾਨੂੰ ਡਰ ਆ ਇੱਧਰ ਆਣ ਕੇ ਬੈਠੇ ਹਾਂ ਇੱਧਰ ਆਣ ਕੇ ਬੈਠੇ ਹਾਂ ਵੀ ਉਹ ਕਿਤੇ ਗਈ ਕੰਮ ਕਰਨ ਅਤੇ ਕਿਤੇ ਬੱਚੇ ਮੇਰੇ ਥੱਲੇ ਨਾ ਆ ਜਾਣ ਮੈਂ ਸਵੇਰ ਦੀ ਇੱਧਰ ਆਣ ਕੇ ਬੈਠੀ ਹਾਂ ਬਹੁਤ ਜ਼ਿਆਦਾ ਮਿਹਨਤ ਮਜਬੂਰੀ ਆ ਸਾਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਸਾਨੂੰ 8 ਸਾਲ ਹੋ ਗਏ ਆ ਉਹਨਾਂ ਨੂੰ ਵੀ ਮੰਜੇ ਤੇ ਬੈਠਿਆਂ ਨੂੰ 8 ਸਾਲ ਸਾਧਨ ਕੀ ਹੈ ਘਰ ਦੇ ਵਿੱਚ ਹੁਣ ਕੌਣ ਕਮਾਉਂਦਾ ਤੇ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ ਘਰ ਦਾ ਗੁਜ਼ਾਰਾ ਕਾਕਾ ਮੇਰਾ ਰਸ਼ਕਾ ਵਾ ਕੇ ਆਉਂਦਾ ਜੇ 40 ਬਣਦੇ ਉਹਦੇ 'ਚ ਗੁਜ਼ਾਰਾ 50 ਉਹ ਲੀਰਾਂ ਮਾਰ ਕੇ ਆਉਂਦੀ ਆ ਜਿੰਨੇ 300 ਮਹੀਨਾ ਦਿੰਦੇ 2-3 ਘਰਾਂ ਦਾ ਕੰਮ ਕਰਕੇ ਉਹ ਬੱਚੇ ਪਾਲਦੀ ਆਪਣੇ ਅਸੀਂ ਆਪਣੇ ਘਰ ਟਾਈਮ ਪਾਸ ਮਾੜਾ ਮੋਟਾ ਕਰਦੇ ਹਾਂ ਪਿੰਡ ਵੱਲੋਂ ਸਰਕਾਰ ਮੌਕੇ ਦੇ ਸਰਪੰਚ ਕੋਈ ਬਿਲਸਣ ਨਹੀਂ ਲੱਗੇ ਕੋਈ ਸਹੂਲਤ ਆਈ ਨਹੀਂ ਗੀ ਜਿਨ੍ਹਾਂ ਦੇ ਨਾਲ ਦਿਓਰ ਮੇਰਾ ਮੁੱਕਾ ਸੀ ਤੇ ਉਹਨਾਂ ਸਾਨੂੰ ਪਲੱਛਾਂ ਬਣਾ ਕੇ ਦਿੱਤੀਆਂ ਸਰਪੰਚ ਕਿਸੇ ਨੇ ਨਹੀਂ ਬਣਾ ਕੇ ਦਿੱਤੀ ਸਾਨੂੰ ਕੋਈ ਪੰਜੇ ਦੀ ਨਹੀਂ ਸਹੂਲਤ ਵੀ ਹੋਈ ਵੀ ਬਹੁਤ ਮੁਸ਼ਕਲ ਆ ਹੁਣ ਕੀ ਮੰਗ ਕਰਦੇ ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਕਮਰਿਆਂ ਤੇ ਲੈਂਟਰ ਪੈ ਜੇ ਤੇ ਸਾਡੇ ਬੱਚੇ ਨਾ ਆਣ ਕੇ ਥੱਲੇ ਮਰ ਜਾਈਏ ਤਰਨ ਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ